एसएसपी मोहाली श्री सतिंदर सिंह जी के दिशा निर्देशों के अनुसार थाना मटौर के प्रभारी इंस्पेक्टर मनफूल सिंह और उनकी टीम द्वारा स्पेशल मुहिम के तहत फेज़ 3A के एक मकान में रेड के चलते सट्टा लगाने और जुआ खेलने वालों को रंगे हाथों पकड़ा गया, जिनके पास से 6,50,000 रुपये नकद, 20 अलग अलग कंपनियों के मोबाइल फ़ोन, सिम, डेल कंपनियों के लैपटॉप, एक काली अटैची, एक काला बैग बरामद किया गया। पत्रकारों को संबोधित कर जानकारी देते एसपी सिटी हरविंदर सिंह वर्क, आइए देखते हैं सुब न्यूज 24/7 मोहाली से नीतीश कुमार की रिपोर्ट। जिमें पता है कि जो समाज विरोधी अंसर ने उन्होंने खिलाफ जी जिला मोहाली पुलिस वालों एक मुहिम लगातार जी साड़ी चलती रही है, उस लड़ी के तहत साढ़े मानयोग SSP श्री सतेंद्र सिंह IPS SSP मोहाली उन्होंने दिशा निर्देश के अनुसार उन्हों की रहनमई के काम करते हुए साढ़े थाना मटौर की पुलिस को बहुत बड़ी कामयाबी हासिल हुई, जिसके तहत जी है कल 17 जुलाई को साढ़े इंस्पैक्टर मनफूल सिंह जो SHO मटौर है, SHO थाना मटौर के SHO SI बलजीत कौर है, एस जी साढ़े थाना मटौर के बतौर सरपंच तैनात ने, इन्हों के नाल ही असी सुरजीत सिंह भी असी बलजीत सिंह पुलिस पार्टी जी है एक सीक्रेट इनफॉर्मेशन आती है कि 162 नंबर मकान नंबर 162 3A के मोहाली के फस्ट फ्लोर के उपर कुछ जी है कि गैम्बलिंग उ जी है कार्रवाई चल रही है, कुछ लोग दड़ा सड़ा उ ला रहे हैं, जो ऑनलाइन उन्होंने को डिवाइसिज है तो जे रेड की जाए तो उ जी रिकवरी हो सकती है, जिसके तहत जी पुलिस पार्टी तुरंत वो हरकत के आते हुए एक्ट किया। साढ़े DSP सिटी वन मिस्टर गुरशेर सिंह संधु इन्हों जी है ड्यूटी लाई गई कि सारे ऑपरेशन को बहुत तरीके सुपरवाइज करना, तो जिसके तहत जो रेड किया तो वो 9 दोषी हैं जे असी दड़ा सट्टा लाते हुए लगे थी जी अगे काबू, जिन्हों के इंट्रस्टिंग जी गल है कि जिमें पहला तुम्हें पता कि पिछले पेपर के आया कि एक बनूड थाना जो डिस्ट्रिक्ट पटियाला का थाना है बनूड़ वो एक मैरिज पैलेस के एक तुम सारे पता कि उसे कसीनो के ऑनलाइन जे है गैम्बलिंग उसे चल रही थे, 3 दोषी इस भी शामिल जेडे वो 3 दोषी ने उन्होंने अविनाश चंद्र जी बोलता रहने वाला है एंड जोड़ा ये एक बरूद वाले केस के भी शामिल रहा है, जो डाइस जरा सा खेल रहे वह जोड़ा है मास्टर है वो एक्सपर्ट है, एक पिथांबर भट्ट है जोड़ा बटा बटला बलटाने का रहने वाला है, इस बलटाने रहता है वह भी जो बरूद वाले केस के भी शामिल से एक उसको किया अरैसट किया, एक ईशान कोल जोड़ा है चौलों का व्यापारी है डीलर है करनाल के जोड़ा है काम है तो यह भी बरूद वाले केस के शामिल से, 3 व्यक्ति उन्हें जोड़े बरूद वाले केस के भी शामिल से, इन्हों अलावा जोड़े मौके तो अरैसट किए हैं 6 व्यक्ति होर ने जिन्हें एक गंभीर कुमार सुरजीत कुमार एंड संजीव अमर सिंह एंड सुनील कुमार जोड़े नाँ के व्यक्ति है, इन्हों मौके के उत्तर अरैसट किया, जी अरैसट के दौरान रेड के जी रिकवरी हुई है 6,50,000 रुपया की जी नकदी हैगी जी तुम सामने देख रहे हो इन्हों को रिकवरी हुई है, 20 तो जोड़े है इन्हों तो मोबाइल फोन प्लस जोड़े है तुम आप देख सकते हो, इन्होंने जो सिम अलग अलग कंपनीज के मोबाइल है सर्विस प्रोवाइडर को इन्होंने लाए हुए हैं सिम से वो लाए हैं, एक इन्हों तो जो डेल कंपनी का एक लैपटॉप है जिसके राही सारे डिवाइसिस जोड़े ऑनलाइन गैम्बलिंग वास्ते जो यूज करते हैं, तो जो डिवाइस भी जो देख रहे हो कि एक जो सूटकेस के इन्होंने एक ब्रीफकेस के सारे इनू किया है, तो तुम देख सकते हो किस तरीके ऑर्गेनाइज तरीके जो डिवाइस यूज करके अलग अलग कॉल्स ये उत्ते लैंड कर रही हैं एट ए टाइम किन्ने लोगों को इस वर्ग से लैके आते हैं, तो ये किया है तो इस देख सकते हो कि ये वक् वक् तरीके ऑनलाइन गैम्बलिंग करते हैं जे किस तरीके क्रिकेट मैच जोड़े होंगे उन्होंने भी सट्टा लाते एंड फिजिकली उसे बैठ के प्रेजेंस के जी बैटिंग करते तो ये सारा जोड़ा है सामने है, तो इन्हों की जी डिटेल असं पूछगिछ कर रहे हैं उन्हों को सानू होर भी जी उम्मीद है कि होर भी खुलासे इस तहत के जी है असी एक मुकदमा 147 नंबर मुकदमा 9 तरीक न थाना मटौर के दर्ज किया जिद
21 ਅੰਡਰ ਸੈਕਸ਼ਨ 21-22 ਜਿਹੜੀ ਹੈਗੀ ਹੈ NDPS ਐਕਟ ਦੇ ਤਹਿਤ ਅਸੀਂ ਜਿਹੜਾ ਮੁਕਦਮਾ ਦਰਜ ਕੀਤਾ ਸੀ ਉਹਦੇ ਵਿੱਚ ਇੱਕ ਏਕਾਂਤ ਨਾਂ ਦੇ ਵਿਅਕਤੀ ਨੂੰ ਅਤੇ ਇੱਕ ਮਨਪ੍ਰੀਤ ਕੌਰ ਅਤੇ ਇੱਕ ਜਿਹੜੀ ਖੁਸ਼ੀ ਨਾਂ ਦੀ ਕੁੜੀ ਹੈਗੀ ਮਨਪ੍ਰੀਤ ਖੁਸ਼ੀ ਜਿਹੜੀ ਮਨਜੋਤ ਖੁਸ਼ੀ ਹੈ ਉਹਨੂੰ ਗ੍ਰਿਫਤਾਰ ਕੀਤਾ ਅਤੇ ਜਿਹਦੇ ਉੱਤੋਂ ਉਹਨਾਂ ਤੋਂ ਵੀ ਰਿਕਵਰੀ ਵੀ ਜਿਹੜੀ ਹੈਗੀ ਹੈ ਇੰਟੋਕਸੀਕੈਂਟ ਟੈਬਲੇਟਸ ਵੀ ਹੋਈ ਸੀ ਐਂਡ ਪਲੱਸ ਉਹਨਾਂ ਤੋਂ ਇੱਕ ਜਿਹੜਾ ਹੈਗਾ ਪਿਸਟਲ ਵੀ ਬਰਾਮਦ ਜਿਹੜਾ ਹੈਗਾ ਦੇਸੀ ਗੱਟਾ ਵੀ ਉਹਦੇ ਤੋਂ ਜਿਹੜੀ ਖੁਸ਼ੀ ਨਾਂ ਦੀ ਕੁੜੀ ਮਨਜੋਤ ਕੌਰ ਹੈ ਉਹ ਤੋਂ ਇੱਕ ਪਿਸਟਲ ਵੀ ਬਰਾਮਦ ਕੀਤਾ ਜਿਹੜਾ ਹੈਗਾ ਉਹਨਾਂ ਤੋਂ ਜਿਹੜੀ ਹੈਗੀ ਹੈਰੋਇਨ ਜਿਹੜੀ ਪਹਿਲਾਂ ਜਿਹੜੀ ਦੂਜੀ ਲੜਕੀ ਸੀ ਉਹਦੇ ਤੋਂ ਹੈਰੋਇਨ ਦੀ ਰਿਕਵਰੀ ਹੋਈ ਸੀ ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਵਿੱਚ ਜਿਹੜੀ ਸਮਾਜ ਵਿਰੋਧੀ ਅੰਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਇਹ ਬੜਾ ਸੱਟਾ ਵੀ ਜਿਹੜਾ ਹੈਗਾ ਕਿਉਂਕਿ ਇਹ ਤਾਂ ਸੋਸ਼ਲ ਵਿਲ ਦੇ ਤੌਰ 'ਤੇ ਦੇਖਿਆ ਜਾਂਦਾ ਬਹੁਤ ਵੱਡੀ ਇਹਦੀ ਹੈਗੀ ਆ ਇਹੀ ਪੈਸੇ ਦੇ ਨਾਲ ਜਿਹੜੇ ਆਪ ਹੈ ਜਿਹੜਾ ਸੱਟਾ ਲਾਉਂਦੇ ਨੇ ਹਾਰ ਕੇ ਜਾਂਦੇ ਨੇ ਘਰਾਂ ਨੂੰ ਜਾਂਦੇ ਆ ਇਹਨਾਂ ਨਾਲ ਜਵਾਕਾਂ ਦੀ ਇਹਨਾਂ ਨੇ ਆਪਣੀਆਂ ਫੀਸਾਂ ਭਰਦੀਆਂ ਨੇ ਜਵਾਕਾਂ ਦੇ ਪਰਿਵਾਰਾਂ ਦੇ ਵਿੱਚੋਂ ਆਪਣੇ ਬੱਚਿਆਂ ਦਾ ਹੱਕ ਖੋਹ ਕੇ ਜਿਹੜੇ ਹੈਗੇ ਨੇ ਇਸ ਤਰ੍ਹਾਂ ਦੇ ਜਿਹੜੇ ਕ੍ਰਿਮੀਨਲ ਹੈਗੇ ਨੇ ਇਸ ਲੱਤ ਨੂੰ ਪੂਰਾ ਕਰਨ ਵਾਸਤੇ ਦਰੇ ਸੱਟੇ ਦੀ ਲੱਤ ਨੂੰ ਪੂਰਾ ਕਰਨ ਵਾਸਤੇ ਜਿਹੜਾ ਕ੍ਰਾਈਮ ਨੂੰ ਅੰਜਾਮ ਦਿੰਦੇ ਆ ਐਂਡ ਹੋਰ ਵੀ ਜਿਹੜੇ ਇਨੋਸੈਂਟ ਲੋਕ ਨੇ ਜਿਹੜੇ ਘਰਾਂ ਦੇ ਵਿੱਚ ਬੈਠੇ ਹੋਏ ਦੂਰ ਦੇ ਉਹਨਾਂ ਨੂੰ ਆਨਲਾਈਨ ਤਰੀਕੇ ਦੇ ਨਾਲ ਵੀ ਆਪਦਾ ਜਿਹੜਾ ਸ਼ਿਕਾਰ ਕਰਦੇ ਤਾਂ ਇਹ ਜਿਹੜੀ ਹੈਗੀ ਆ ਇਹਨਾਂ ਦੀ ਅਰੈਸਟ ਦੇ ਨਾਲ ਇੱਕ ਸਮਾਜ ਦੇ ਵਿੱਚ ਇੱਕ ਚੰਗਾ ਮੈਸੇਜ ਜਿਹੜਾ ਜਾਣਾ ਚਾਹੀਦਾ ਐਂਡ ਡੈਟਰਿੰਗ ਇਫੈਕਟ ਜਿਹੜਾ ਹੋਣਾ ਚਾਹੀਦਾ ਐਂਡ ਸਾਡੇ ਵੱਲੋਂ ਸਖ਼ਤ ਜਿਹੜਾ ਇੱਕ ਸੁਨੇਹਾ ਦਿੱਤਾ ਜਾਂਦਾ ਹੈ ਪਬਲਿਕ ਦੇ ਵਿੱਚ ਕਿ ਅਗਰ ਕੋਈ ਵੀ ਵਿਅਕਤੀ ਜਿਹੜਾ ਸਮਾਜ ਵਿਰੋਧੀ ਇਸ ਤਰੀਕੇ ਦੇ ਕੋਈ ਕਾਰਵਾਈ ਦੇ ਵਿੱਚ ਗਤੀਵਿਧੀ ਦੇ ਵਿੱਚ ਸ਼ਾਮਲ ਹੈ ਕੋਈ ਆਨਲਾਈਨ ਗੈਂਬਲਿੰਗ ਕਰਵਾ ਰਿਹਾ ਜਾਂ ਆਨਲਾਈਨ ਦਰੇ ਸੱਟੇ ਦੇ ਵਿੱਚ ਸ਼ਾਮਲ ਹੈ ਜਾਂ ਕਿਸੇ ਵੀ ਤਰੀਕੇ ਦਾ ਜਿਹੜੀ ਹੈਗੀ ਆ ਕੋਈ ਵੀ ਹੋਰ ਗੈਰ ਕਾਨੂੰਨੀ ਧੰਦੇ ਦੇ ਵਿੱਚ ਸ਼ਾਮਲ ਹੈ ਉਹਨੂੰ ਸਖ਼ਤੀ ਦੇ ਨਾਲ ਜਿਹੜਾ ਹੈਗਾ ਅਸੀਂ ਪੇਸ਼ ਆਉਂਦੇ ਹਾਂ ਅਤੇ ਆਵਾਂਗੇ ਵੀ ਕਿਤੋਂ ਵੀ ਅਤੇ ਇਹ ਸਾਰੇ ਇਸ ਕੰਮ ਤੋਂ ਜਿਹੜੇ ਹੈਗੇ ਨੇ ਵਿਰਕ ਸਾਹਿਬ ਇਹ ਕਿੰਨੀ ਦੇਰ ਤੋਂ ਇਹ ਇਸ ਕੋਠੀ 'ਚ ਇਹ ਦੜੇ ਸੱਟੇ ਦਾ ਕੰਮ ਕਰਦੇ ਸੀ ਇਹਨਾਂ ਦੇ ਜਿਹੜੇ ਹੁਣ ਇਹਦੇ ਵਿੱਚ ਆਇਆ ਕਿ ਜਿਹੜੀ ਕੋਠੀ ਹੈਗੀ ਇੱਕ ਬਬਲੂ ਨਾਂ ਦਾ ਵਿਅਕਤੀ ਹੈਗਾ ਸੀ ਉਦੋਂ ਤੋਂ ਇਹਨਾਂ ਨੇ ਕਿਸੇ ਨੇ ਰੈਂਟ ਦੇ ਉੱਤੇ ਲਈ ਹੋਈ ਆ ਉਹਦੇ ਵਿੱਚ ਅਸੀਂ ਪੁੱਛਗਿੱਛ ਕਰ ਰਹੇ ਹਾਂ ਕਿ ਪਿਛਲੇ ਜਿਹਦੇ ਕਰੀਬ 20-25 ਦਿਨਾਂ ਤੋਂ ਇਹਨਾਂ ਦਾ ਜਿਹੜਾ ਉੱਥੇ ਲਗਾਤਾਰ ਆਉਣਾ ਜਾਣਾ ਸੀ ਉਦੋਂ ਤੋਂ ਉੱਥੇ ਬੈਠ ਕੇ ਕਰ ਰਹੇ ਨੇ ਹੁਣ ਇਹਨਾਂ ਦੇ ਕਿਉਂਕਿ ਸਾਰੇ ਇਹਨਾਂ ਦੇ ਅੱਜ ਪੁਲਿਸ ਰਿਮਾਂਡ ਇਹਨਾਂ ਦਾ ਜਿਹੜਾ ਪੇਸ਼ ਕਰਕੇ ਹਾਸਲ ਕਰ ਰਹੇ ਹਾਂ ਉਸ ਤੋਂ ਬਾਅਦ ਡਿਟੇਲ ਦੇ ਵਿੱਚ ਇਹਨਾਂ 'ਚ ਪੁੱਛਗਿੱਛ ਕਰਾਂਗੇ ਕਿ ਇਸ ਤੋਂ ਇਲਾਵਾ ਕਿੱਥੇ ਕਿੱਥੇ ਹੋਰ ਵੀ ਜਾ ਕੇ ਆਪਣਾ ਜਿਹੜੇ ਅੱਡੇ ਇਹਨਾਂ ਨੇ ਬਣਾਏ ਹੋਏ ਸੀ ਕਿੱਥੇ ਕਿੱਥੇ ਇਸ ਗੱਲੀ ਇਸ ਕੋਠੀ ਦੇ ਵਿੱਚ ਹੀ ਖੇਡਦੇ ਸੀ ਜਾਂ ਕਿਤੇ ਹੋਰ ਜਾ ਕੇ ਵੀ ਇਹਨਾਂ ਦਾ ਨੈਟਵਰਕ ਕੀ ਹੈ ਇਹਨਾਂ ਦੇ ਬੈਕਗਰਾਊਂਡ ਦੇ ਜਿਹੜੇ ਹੈਗੇ ਨੇ ਪਿੱਛੇ ਹੋਰ ਦੋਸ਼ੀ ਜਿਹੜੇ ਹੈਗੇ ਨੇ ਇਹਨਾਂ ਦੇ ਨਾਲ ਕਿਹੜੇ ਆ ਜਾਂ ਕਿਹੜੇ ਕਿਹੜੇ ਵਿਅਕਤੀ ਨਾਲ ਟੱਚ ਹੈ ਤਾਂ ਜਿਹੜੇ ਇਹਦੇ ਵਿੱਚ ਅਸੀਂ ਇੱਕ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਨੀ ਹੈ ਕਿ ਇਹ ਸਾਰੇ ਦੇ ਵਿੱਚ ਜਿਹੜੇ ਵਿਕਟਮ ਕਿਹੜੇ ਕਿਹੜੇ ਆ ਤੁਸੀਂ ਦੇਖ ਰਹੇ ਹੋ ਲਾਈਵ ਅੰਦਾਜ਼ਨ ਸਰ ਕਿੰਨਾ ਕਿਹੜਾ ਸਾਡੇ ਦਾ ਸੀਗਾ ਅੱਜ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਸਾਡੀ 6.5 ਲੱਖ ਦੀ ਜਿਹੜੀ ਹੈਗੀ ਅਸੀਂ ਰਿਕਵਰੀ ਕੀਤੀ ਆ ਐਂਡ ਇਸ ਤਰੀਕੇ ਨਾਲ ਦੇਖੋ ਜਿਹੜੇ ਫੋਨ ਆ ਰਿਹਾ ਤਾਂ ਇਹ ਕੌਣ ਬੰਦਾ ਇਹਦੇ ਕਰ ਰਿਹਾ ਕਿ ਅਸੀਂ ਇਹਨਾਂ ਦੀ ਇਨਵੈਸਟੀਗੇਸ਼ਨ ਕਰਾਂਗੇ ਕਿੰਨੇ ਬੰਦੇ ਵਿਕਟਮ ਹੋਏ ਨੇ ਸਾਡੇ ਕੋਲ ਜਿਹੜੇ ਕੱਲ੍ਹ ਦੀ ਇੱਕ ਦਿਨ ਦੀ ਜਿਹੜੀ ਰਿਕਵਰੀ ਹੋਈ ਆ ਉਹ 6.5 ਲੱਖ ਦੀ ਜਿਹੜੀ ਹੈਗੀ ਰਿਕਵਰੀ ਕੀਤੀ ਆ ਬਾਕੀ ਇਹਦੀ ਡਿਟੇਲ ਦੇ ਵਿੱਚ ਜਦੋਂ ਜਾਵਾਂਗੇ ਕਿਹੜੇ ਕਿਹੜੇ ਵਿਕਟਮ ਇਹਦੇ ਵਿੱਚ ਸੀ ਇਹਨਾਂ ਦੀ ਕਾਲ ਡਿਟੇਲ ਚਲਾਵਾਂਗੇ ਕਿਸ ਨੂੰ ਇਹਨਾਂ ਨੇ ਜੁੜ ਕੇ ਅੱਗੇ ਇਹਦੇ ਦੋਸ਼ ਕੀਤਾ ਉਹਦੇ ਵਿੱਚ ਮੁੜਲੀ ਪੁੱਛ ਗਈ ਸੀ ਕਿਹਾ ਇਹਨਾਂ ਨੇ ਇਹ ਵੀ ਦੱਸਿਆ ਵੀ ਕ੍ਰਿਕਟ ਦੇ ਉੱਤੇ ਵੀ ਇਹ ਸੱਟੇ ਦਾ ਕੰਮ ਸੱਟਾ ਲਾਉਂਦੇ ਸੀ ਕ੍ਰਿਕਟ ਕ੍ਰਿਕਟ ਦਾ ਜਿਹੜੀ ਹੈਗੀ ਇਹਨਾਂ ਦੇ ਜਿਹੜਾ ਗੈਂਬਲਿੰਗ ਕਰਦਾ ਉਹਦਾ ਵਾਸਤੇ ਸਾਰਿਆਂ ਦਾ ਉਹ ਇੱਕ ਦਾ ਆਉਂਦਾ ਨਹੀਂ ਕਿ ਆਹੀ ਕਰਦੀ ਆ ਉਹਨੂੰ ਆਨਲਾਈਨ ਤੁਹਾਡੇ ਕੋਲ ਡਿਵਾਈਸਿਸ ਹੈਗੇ ਨੇ ਅਤੇ ਜਦੋਂ ਵੀ ਕਿਸੇ ਨੂੰ ਕਰ ਸਕਦੇ ਨੇ ਕਿੱਥੇ ਕਿੱਥੇ ਇਹਨਾਂ ਨੇ ਕੀਤਾ ਇਸ ਤੋਂ ਇਲਾਵਾ ਤੁਸੀਂ ਆਹ ਦੇਖ ਸਕਦੇ ਹੋ ਕਿ ਜਿਹਨਾਂ ਦੇ ਕੋਲ ਕੈਸ਼ ਨਹੀਂ ਹੁੰਦਾ ਸੀ ਉਹਨਾਂ ਨੂੰ ਜਿਹੜਾ ਵਾਟਰ ਸਿਸਟਮ ਦੇ ਰਾਹੀਂ ਵੀ ਇਹ ਦੇ ਦਿੰਦੇ ਸੀ ਕਿ ਇਹਨਾਂ ਨੇ ਚਿਪਸ ਬਣਾਈਆਂ ਹੋਈਆਂ ਨੇ ਇਸ ਤਰੀਕੇ ਨਾਲ ਇਹਨਾਂ ਨੂੰ ਇਸ਼ੂ ਕਰਦੇ ਸੀ ਕਿ ਜੇ ਤੁਸੀਂ ਕੋਲ ਪੈਸੇ ਨਹੀਂ ਹੁੰਦੇ ਤਾਂ ਐਕਸਚੇਂਜ ਕਰਕੇ ਵੀ ਕਰਦੇ ਸੀ ਸਾਡੇ ਕਦੇ ਬੜਾ ਜਿਹੜਾ ਨੈਟਵਰਕ ਆ ਵੱਡਾ ਹੈਗਾ ਕਿੱਥੋਂ ਇਹ ਸ਼ੁਰੂ ਹੁੰਦਾ ਹੈ ਕਿਉਂਕਿ ਦੇਖੋ ਇਹ ਪਹਿਲਾਂ ਵੀ ਜਿਹੜਾ ਹੈਗਾ ਉੱਥੇ ਬਲੂਨ ਕੇਸ ਦੇ ਵਿੱਚ ਵੀ ਸ਼ਾਮਲ ਸੀ ਫਿਰ ਵੀ ਇਹ ਜਿਹੜੇ ਹੈਗੇ ਉਹਦੇ ਪਰਚਾ ਇਹਨਾਂ ਦੇ ਉੱਪਰ FIR 9 ਨੰਬਰ ਮੁਕਦਮਾ 2021 ਦੇ ਵਿੱਚ ਜਿਹੜਾ ਹੈਗਾ ਬਲੂਨ ਥਾਣੇ ਦੇ ਵਿੱਚ ਉੱਥੇ ਦਰਜ ਹੋਇਆ ਸੀ ਜਿਹਦੇ ਵਿੱਚ ਇਹਨਾਂ ਦੇ ਉੱਪਰ ਗੈਂਬਲਿੰਗ ਐਕਟ ਦੇ ਇਲਾਵਾ 420 APC ਪਲੱਸ ਇਹਨਾਂ ਦੇ ਜਿਹੜੀ ਹੈਗੀ ਸੈਕਸ਼ਨ 3-4 ਆਫ ਮੋਰਲ ਟ੍ਰੈਫਿਕਿੰਗ ਐਕਟ ਦੇ ਤਹਿਤ ਵੀ ਇਹਨਾਂ ਦੇ ਪਰਚਾ ਦਰਜ ਹੋਇਆ ਸੀ ਉੱਥੇ ਜਿਹੜੇ ਹੈਗੇ ਕਾਫੀ ਵਿਅਕਤੀ ਅਰੈਸਟ ਹੋਏ ਸੀ ਮੌਕੇ ਦੇ ਉੱਤੇ ਇਹ 3 ਵਿਅਕਤੀ ਉਹਨਾਂ ਦੇ ਵਿੱਚ ਵੀ ਸ਼ਾਮਲ ਸੀ ਤਾਂ ਇਹਨਾਂ ਦੇ ਬਾਕੀ ਵਿਅਕਤੀਆਂ ਨਾਲ ਕਿੱਥੇ ਕਿੱਥੇ ਤਾਰ ਜੁੜੇ ਹੋਏ ਨੇ ਕੀ ਇਹਨਾਂ ਦਾ ਆਪਸ ਦੇ ਵਿੱਚ ਕਨੈਕਸ਼ਨ ਹੈ ਕਿੱਥੋਂ ਕਿੱਥੋਂ ਇਹਨਾਂ ਦੇ ਕੀ ਇਹਨਾਂ ਦੇ ਸੋਰਸ ਸੀ ਕਿਉਂਕਿ ਇਹਦੇ ਵਿੱਚ ਦੇਖਣ ਵਾਲੀ ਗੱਲ ਹੈ ਕਿ 4 ਵਿਅਕਤੀ ਇਹਨਾਂ ਦੇ ਵਿੱਚ ਕਰਨਾਲ ਸਿਟੀ ਦੇ ਰਹਿਣ ਵਾਲੇ ਆ ਜਿਹਨਾਂ ਨੂੰ ਅਸੀਂ ਅਰੈਸਟ ਕੀਤਾ ਐਂਡ 2 ਇਹਨਾਂ ਦੇ ਵਿੱਚ ਯਮੁਨਾਨਗਰ ਦੇ ਰਹਿਣ ਵਾਲੇ ਆ ਇੱਕ ਜਿਹੜਾ ਹੈਗਾ ਅਬੋਹਰ ਦਾ ਯਮੁਨਾਨਗਰ ਦੇ 2 ਵਿਅਕਤੀ ਹੈਗੇ ਐਂਡ ਅਬੋਹਰ ਦਾ ਇੱਕ ਹੈ ਇਸੇ ਤਰੀਕੇ ਨਾਲ ਅਸੀਂ ਦੇਖਣ ਵਾਲੀ ਗੱਲ ਹੈ ਕਿ ਕਰਨਾਲ ਤੋਂ ਹਰਿਆਣੇ ਤੋਂ ਵੱਖ ਵੱਖ ਥਾਵਾਂ ਤੋਂ ਆ ਕੇ ਅਤੇ ਇਹਨਾਂ ਨੇ ਆਪਣਾ ਜਿਹੜਾ ਹੈਗਾ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਕਿੱਥੇ ਕਿੱਥੇ ਖੇਡਦੇ ਰਹੇ ਹਾਂ ਹੁਣ ਤੱਕ ਕਿੱਥੇ ਕਿੱਥੇ ਇਹਨਾਂ ਨੇ ਗੈਂਬਲਿੰਗ ਰੈਵਨਿਊ ਉਤਾਰੀ ਸੀ
ਡੁੰਗਾਈ ਨਾਲ ਪ੍ਰਤਾਪ ਕਰਦਾ। ਤੇ ਬਿਰਕ ਸਾਹਿਬ ਜੀ, ਜੋ ਲੱਗਦਾ ਕਿ ਮਾਸਟਰ ਮਾਈਂਡ ਇਸ ਗੇਮ ਦਾ ਫੜਿਆ ਗਿਆ ਕਿ ਹਜੇ ਬਾਹਰ ਹੈ ਜੀ ਪੁਲਿਸ ਤੋਂ? ਇੱਕ ਦੁਰਾਗਨਾ ਦਾ ਵਿਅਕਤੀ ਜਿਹੜਾ ਹੈਗਾ, ਜਿਹੜਾ ਹੈਗਾ ਪੁਲਿਸ ਤੋਂ ਬਾਹਰ ਹੈਗਾ, ਜਿਹੜੇ ਬਾਕੀ ਜਿਹੜੇ ਹੈਗੇ ਨੇ ਮਾਸਟਰ ਮਾਈਂਡ ਜਿਹੜੇ ਸਾਰੇ ਖੇਡ ਰਹੇ ਸੀ, ਇਹਨਾਂ ਤੋਂ ਕਿਸ ਵਿਅਕਤੀ ਦਾ ਕਿੰਨਾ ਪਰਟੀਕੁਲਰ ਕਿੰਨਾ ਪਾਰਟ ਹੈ ਇਹਦੇ ਵਿੱਚ, ਹੈ ਔਰਗੇਨਾਈਜ਼ਰ ਕੌਣ ਹੈ, ਇੱਕ ਕਿਵੇਂ ਕਿਵੇਂ ਇਹਨਾਂ ਦੀ ਹੈਗੀ, ਕੌਣ ਸਾਰਿਆਂ ਨੂੰ ਕਨੈਕਟ ਕਰਕੇ ਇੱਕ ਜਗ੍ਹਾ 'ਤੇ ਲੈ ਕੇ ਆਉਂਦਾ, ਉਹ ਤੁਹਾਨੂੰ ਅਪਡੇਟ ਅਸੀਂ ਸ਼ੋਰਟਲੀ ਆਫਟਰ ਇਹਦੇ ਵੀ ਪ੍ਰੋਪਰ ਇੰਟੈਰੋਗੇਸ਼ਨ ਜਦੋਂ ਹੁੰਦੀ ਹੈ, ਇਨਵੈਸਟੀਗੇਸ਼ਨ ਹੁੰਦੀ ਹੈ, ਤੁਹਾਨੂੰ ਡੈਫੀਨੇਟਲੀ ਇਹਦੇ ਵਿੱਚ ਆਪਣੇ। ਸਰ ਜਿੱਥੇ ਆਪਣੇ ਤਾਂ ਵਾਟਰ ਸਿਸਟਮ ਹੈ ਔਰੇਂਜ ਗ੍ਰੀਨ ਹੈ, ਜੋ ਅਲੱਗ ਅਲੱਗ ਕੋਈ ਕ੍ਰੈਡਿਟ ਮੈਂ ਰੱਖਤੇ, ਜੈਸੇ ਕੋਈ 10,000 ਕਹੋਗੇ ਜਾਂ ਵੀ ਇੱਕ ਐਸੀ ਕ੍ਰੈਡਿਟ ਮੈਂ ਨਾਲ ਹੁੰਦਾ ਕਿ ਗੈਮਬਲਿੰਗ ਦੇ ਵਿੱਚ ਕੈਸੀਨੋਸ ਦੇ ਵਿੱਚ ਤੁਸੀਂ ਦੇਖਦੇ ਹੋ, ਕਿਉਂਕਿ ਉਹਨਾਂ ਦਾ ਹੁੰਦਾ ਹੈ ਕਿ ਤੁਸੀਂ ਕੈਸ਼ ਜਮ੍ਹਾਂ ਕਰਵਾ ਕੇ ਲੈ ਲੈਂਦੇ ਹੋ, ਇਹਨਾਂ ਦਾ ਸਿਸਟਮ ਇੱਕ ਬਣਾਇਆ ਸੀ, ਕਿਸ ਤਰੀਕੇ ਨਾਲ ਕਰਦੇ ਆ, ਇਹਨਾਂ ਦਾ ਐਗਜੈਕਟਲੀ ਕਿਵੇਂ ਪੈਸੇ ਦੀ ਟ੍ਰਾਂਜੈਕਸ਼ਨ ਹੁੰਦੀ ਸੀ, ਕੀ ਹੈ ਔਨਲਾਈਨ ਵੀ ਕਰਵਾਉਂਦੇ ਸੀ ਕਿ ਜਾਂ ਫਿਜ਼ੀਕਲ ਪੈਸੇ ਹੀ ਉਦੋਂ ਹਾਰਡ ਕੈਸ਼ ਹੀ ਲੈਂਦੇ ਸੀ, ਉਹ ਸਾਰਾ। ਸਰ ਇਹ ਚਿਪਸ ਦੀ ਕੀਮਤ ਕਿੰਨੀ ਪੁਣੀ ਹੈ, ਉਸ ਉਸ ਬਾਰੇ ਹੋਰ ਜਾਣਕਾਰੀ, ਕਿਸ ਕੀਮਤ ਦੀ ਔਰੇਂਜ ਕੀ ਕੀ ਹੈ? ਅਸੀਂ ਇਹਦੀ ਇਨਵੈਸਟੀਗੇਟ ਕਰ ਰਹੇ ਹਾਂ ਕਿ ਕਿੰਨਾ ਇਹਦੇ ਵਿੱਚ ਇੱਕ ਚਿਪ ਨੂੰ ਕਿਸ ਤਰੀਕੇ ਨਾਲ ਇਹ ਕਾਇੰਡ ਦੇ ਵਿੱਚ ਕਿਸ ਤਰੀਕੇ ਨਾਲ ਇਹ ਕਰਦੇ ਸੀ, ਕਿਉਂਕਿ ਹਾਲੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਹਾਲੇ ਇਹਨਾਂ ਨੂੰ ਕੱਲ੍ਹ ਅਰੈਸਟ ਕੀਤਾ, ਹੁਣ ਇਹਨਾਂ ਨੂੰ ਪੇਸ਼ ਕਰਕੇ ਜਿਹੜਾ ਰਿਮਾਂਡ ਲੈ ਕੇ ਪ੍ਰੋਪਰ। ਜਿਵੇਂ ਲਿਖਿਆ ਕਿ 10 ਵਿੱਚ 5 ਕਿਸ ਕਿੱਦਾਂ, ਵੀ ਇਹ 10 ਦਾ ਮਤਲਬ 10,000 ਹੈ ਜਾਂ 10,00,000 ਹੈ? ਉਹ 10,000 'ਚ ਹੀ ਹੈ, ਜਿਹੜਾ ਹੈ ਕਿ ਫੂਡ ਵਰਡ ਇਹਨਾਂ ਦੇ ਲਿਖੇ ਹੋਏ ਸੀ, ਇਹ ਚਿਪਸ ਦੇ ਕੇ ਕਿਸ ਤਰੀਕੇ ਨਾਲ ਕਰਦੇ ਹੋ, ਉਹ ਤੁਹਾਨੂੰ ਅੱਗੇ ਫਰਦਰ ਦੱਸਿਆ।